ਸਾਡੇ ਇਹ ਜਿਹੜੇ ਸਪਰੌਕਟ ਨੇ ਜੀ ਅਗਲੇ ਗੇਅਰ ਤੇ ਪਿਛਲੇ ਸਾਰੇ ਫੁੱਲ ਟੈਂਪਰ ਨੇ ਜੀ ਪੂਰੇ ਟੈਂਪਲ ਦੰਨਿਆ ਕਰਕੇ ਟੈਂਪਰ ਦੰਨਿਆ ਜੀ ਇਹਨਾਂ ਦੀ ਲਾਈਫ ਬਹੁਤ ਅੱਛੀ ਹੈ बार बार सेटिंग करने की जरूरत नहीं है 800 किले तक का ट्रायल हो चुका एक बार नमे ला के 800 किला बढ़िया 800 किले का ट्रायल कर लिया जी कोई छेड़छाड़ नहीं करनी पई एक सीजन की फुल गरंटी है एक सीजन की बई जी फुल गरंटी आ गेयर चैना बलेड जो भी ये है चादर तो लेके पूरी गरंटी एक सीजन की इन्हें कहने बई जी उन्हें कहने पूरा 24 घंटे जो मान लो रात को अंकल जी कोई फोन आ जाए स्वागत है जी अपनी एक होर नवी वीडियो च लो जी बी अज आप पहुंचे हुए नाभे बी एन आलियां पहुंचे हुए हैं फैक्ट्री च बाकी इन्हां दे मक्की वाले कटर हैं जिहड़े वह भी बहुत हैवी क्वालिटी च कटर बाकी इन्हां दा आपां अज रिव्यू करांगे भी किद्दां कटर बनता है किदां दी इहदी क्वालिटी आ जिवें हुण तुहानूं पता ही है भी अज दे दौर दे विच जिवें अगे कणक झोने दा सीजन हुंदा था उहदे नाल चलदे चलदे हुण मक्की दे सीजन दा भी मान लो पूरे पंजाब दे विच नहीं इह सारे आल बाहर महाराष्ट्र एमपी यूपी सारिया स्टेटां दे विच जिहड़ी अपने मक्की दी फसल आ वधदी जा रही आ बाकी अज आपां बी एन वालिआं दे कटर बारे जानकारी लवांगे इहनां दी किवें आ रिव्यू करांगे कटर दा चलो हुण तुहानूं मिलाउने जी कंपनी दे हुनर गैल नाले फोरमैन भी है नाले हुनर मालक जी बई ये बई उन्हां दा कटर है जिहड़ा अपने पहला थोनों एक कटर की झाती मरा दीए भी कटर जिहड़ा देख के तुसीं देखोगे कटर की जिहड़ी चैना दी जां अपने गरारी सिस्टम आ जिहड़ा सारे सिस्टम आ जिहड़ा इन्हां दा कटर मक्की वाले पंप बहुत देखे पर जिहड़ा इन्हां दा कटर आ बी एन वालिआं दा बहुत हैवी क्वालिटी दे विच कटर बनिया होया बाकी जिहड़ा सारा चैन सिस्टम हो गया गेयर सिस्टम हो गया सारा टोटली अपना डिजाइन करते हैं बाकी आप इन्हां ते लन्ने आ जानकारी भी किदां दा इन्हां ने कटर कदों तो स्टार्ट करिया सत श्री अकाल जी होर ठीक ठाक जी हाँ जी थोड़े चैनल स्वागत है जी तुहानूं सारिआं नूं होर सुनाओ बई जी हाँ जी वधिया जी दऊंगे भी कटर की जानकारी जी हाँ जी पुछो जी ये अपने चैना किहड़ी क्वालिटी दे पाउने जी आपां सारिआं चैना डायमंड दीआं छोटीआं तो बड़ीआं तक टोटली जिन्नीआं भी इहदे विच पैंदीआं आ बाकी डायमंड दीआं चैना इन्हां दे उपर मार्का हुंदा जी कोई चैन दे दिखाऊंगे मार्का बाकी है ना अपने कई वीर कह दिंदे आ बई तुसीं हुंदा कुछ होर आ दिखा दिंदे आ कुछ होर पर आ लग्गिया जी आ लग्गिया पर आपां तुहानूं दिखाउंदे जिहड़ा डायमंड दी चैन दा मार्का आ आ लग्गिया होया तुसीं देख भी सकदे हो डायमंड दी चैन छोटी तो लेके बड़ी चैन तक जिहड़ा इन्हां दा मार्का डायमंड दा ही आ अच्छा जी इहदे विच अपने मान लो कद किहड़े सन तों आपां कटर बनाउण लगे जी असीं जिहदा कम्म बहुत पुराने करदे आ ठीक है जी असीं मैनुफैक्चरिंग शुरू कीती आ 2019 तों जी इहदी अच्छा जी पर पहलां तों असीं पुराने कटर रिपेयर करे ठीक है जी होर भी बहुत कम्म कीता जी पहलां तों काफी पुराने ठीक है यानी 2020 तों तुसीं अपना कटर बनाउण 19 तों अपना कटर बनाउणा शुरू करे हां जी हां जी ठीक है जी बाकी ये नाभे दे विच इंडस्ट्री है भाजी उन्हां दी ये अपने लोकेशन केड़ी बजदी है जी ये हरिदास कलोनी पटियाला रोड नाभा जी आपोजिट विनोद फर्नीचर विनोद फर्नीचर दे सामने बिल्कुल रोड तो जिहड़ी पिछे अपनी ओह आ बाकी हुण आपां नूं कटर दी फुल जानकारी दोंगे तुसीं भी तुसीं की नवां होर कंपनियां नालों की ज्यादा इहदे विच शोध करे आ ਸਾਨੇ ਜੀ ਸੋਧ ਦੇਖੋ ਹਰ ਇੱਕ ਚੀਜ਼ ਦੀ ਕੁਆਲਿਟੀ ਹੋ ਨਟ ਬੋਲਟ ਵਧੀਆ ਕੰਪਨੀ ਦੇ ਹੋਣਗੇ ਸਾਰੇ ਠੀਕ ਹੈ ਜੀ ਟੋਟਲੀ ਬਿਲਡਿੰਗ ਮਿਗ ਹੋਊਗੀ ਜੀ ਠੀਕ ਹੈ ਜੀ ਆਲ ਓਵਰ ਪੂਰੀ ਲੇਜ਼ਰ ਕਟਿੰਗ ਹੋਊਗੀ ਜੀ ਸਾਰੇ ਟੋਟਲੀ ਪਰ ਫਿਟਿੰਗ ਹੋਊਗੀ ਆਫਟਰ ਪੇਂਟ ਫਿਟਿੰਗ ਹੋਊਗੀ ਸਾਡੀ ਠੀਕ ਹੈ ਜੀ ਹਾਂਜੀ ਇਹਨਾਂ ਪੇਂਟ ਕਿਹੜੀ ਕੁਆਲਿਟੀ ਦਾ ਕਰਦੇ ਆ ਜੀ ਪੇਂਟ ਐਸਡੀ ਕੰਪਨੀ ਦਾ ਹੋਊਗਾ ਜੀ ਠੀਕ ਹੈ ਜੀ ਫਿਨਿਸ਼ਿੰਗ ਵੀ ਜੀ ਤੁਹਾਡੇ ਸਾਹਮਣੇ ਆ ਕਟਰ ਦੀ ਸਾਡੇ ਜਿੰਨੇ ਸੀਟ ਦੇ ਵਿੱਚ ਬੈਂਡ ਹੋਣਗੇ ਕਿਤੇ ਥੋੜੀ ਦਾ ਨਿਸ਼ਾਨ ਨਹੀਂ ਹੋਊਗਾ अच्छा ਜਿਵੇਂ ਮੰਨ ਲਓ ਪ੍ਰੈਸ ਤੇ ਜਿਹੜਾ ਕੰਮ ਕਰਦੇ ਆ ਜੀ ਆਪਾਂ ਸਾਰਾ ਡਾਈਆਂ ਨਾਲ ਜੋ ਕੰਮ ਕਰਤਾ ਜੀ ਡਾਈ ਸਿਸਟਮ ਆ ਜੀ ਉਹੀ ਬੈਂਡ ਦੇ ਉੱਤੇ ਨਿਸ਼ਾਨ ਨਹੀਂ ਹੋਊਗਾ ਬਾਕੀ ਬਈ ਲੱਗਦਾ ਹੀ ਆ ਦੇਖ ਲਓ ਕਿਤੇ ਵੀ ਤੁਹਾਨੂੰ ਦਿਖਦਾ ਆ ਵੀ ਪੇਂਟ ਕਰਿਆ ਹੈ ਕਿਤੇ ਵੀ ਐ ਨਹੀਂ ਲੱਗਦਾ ਜਿਵੇਂ ਆਪਾਂ ਚਾਦਰ ਆ ਜਾਂ ਕੁਝ ਵੀ ਆਪਾਂ ਬਿੰਕੀ ਸਿੱਧੀ ਕਰਦੇ ਆ ਤਾਂ
थौड़ी का इस्तेमाल जरूर करते हैं, पर ये कि जो थोड़ा नहीं लगता मैनू तो देख के लगे नहीं। बाकी तुसी वीडियो के मैं कला कला जिहड़ा सियाड़ जिते चलता चैन वो दिखा दिना। बाकी ये देख लो तुसी, ये साड़ी पूरी हैवी ड्यूटी लाई हुई है जी। ये की है जी, देखो रबड़ के बुश लाए हुए ने जी, ताकि लॉन्ग लाइफ चले, ये ब्रेक होने की कोई प्रॉब्लम नहीं हैगी। अच्छा, जिम्मे मान लो अपन सीधी करनी है। हाँ जी, हाँ जी। कई बार उरे जोर कैक बजती है, ये चादर क्रैक हो जाती है ना, नटा गल बिल्कुल। इतों भी जी साड़ी पूरी प्रोपर फिटिंग है जी, यदि बिल्कुल भी मूवमेंट इतों लूज नहीं है, मतलब जी आ देखो जिथे मर्जी खड़ाओ, जिथे मर्जी खड़ा सकते हो। हाँ जी, ब्लेड की क्वालिटी दी आई जी, ब्लेड साड़ी हाई क्वालिटी के ब्लेड ने जी। ठीक है जी, ਉਹਦੇ ਵਿੱਚ ਅਸੀਂ ਰਿਵਿਊ ਲੈਣੇ ਆ ਕਸਟਮਰ ਤੋਂ, ਹਰ ਫਾਰਮਰ ਤੋਂ। ਠੀਕ ਹੈ ਜੀ, ਤਾਂ 800 ਕਿੱਲੇ ਤੱਕ ਦਾ ਟ੍ਰਾਇਲ ਹੋ ਚੁੱਕਿਆ, 3 ਸੀਜ਼ਨ ਕਟਾਈ ਕਰ ਲਈ ਫਾਰਮਰ ਨੇ, ਕੋਈ ਸੈਟਿੰਗ ਕਰਨ ਦੀ ਜ਼ਰੂਰਤ ਨਹੀਂ ਪਈ। ਮੰਨ ਲਓ ਇੱਕ ਵਾਰ ਤੁਸੀਂ ਲਾ ਕੇ ਦਿੱਤਾ ਜਿਹੜਾ ਬਲੇਡ, ਮੁੜ ਕੇ ਉਹ 800 ਕਿੱਲੇ ਤੱਕ ਆਪਾਂ ਦੇਖਣ ਦੀ ਲੋੜ ਨਹੀਂ। ਹਾਂਜੀ, ਪੱਕੀ ਗਰੰਟੀ ਹੈ ਜੀ। ਹਾਂਜੀ ਹਾਂਜੀ, ਲਓ ਜੀ ਬਾਈ, ਫੁੱਲ ਬਲੇਟਾਂ ਦੀ ਜਿਹੜੀ ਮੇਨ ਚੀਜ਼ ਹੈ ਨਾ ਕਟਰ ਦੇ ਵਿੱਚ, ਉਹਦੀ ਵੀ ਫੁੱਲ ਗਰੰਟੀ ਹੈ ਇਹਨਾਂ ਦੀ। ਬਾਕੀ ਆਪਣੇ ਜਿਹੜਾ ਆਪਾਂ ਲੋਹਾ ਯੂਜ਼ ਕਰਦੇ ਹਾਂ ਜੀ ਇਹਨੂੰ, ਹਾਂਜੀ ਉਹ ਕਿਹੜਾ ਕਰਦੇ ਹੋ ਜੀ? ਉਹ ਟਾਟਾ ਦਾ ਜੀ, ਟਾਟਾ ਦਾ ਲੋਹਾ। ਹਾਂਜੀ, ਜਿਵੇਂ ਸੀਟਾਂ ਨੇ ਸਾਰੀਆਂ ਟਾਟਾ ਦੀਆਂ ਹੋਣਗੀਆਂ ਜੀ। ਠੀਕ ਹੈ, ਮੰਨ ਲਓ ਜਿਵੇਂ ਸਾਹ ਬਣੇ ਹੋਏ ਆ ਆਪਣੇ, ਸਾਰੀ ਟਾਟਾ ਦੀ ਸੀਟ ਹੋਊਗੀ ਜੀ। ਠੀਕ ਹੈ, ਸਿਰੇ ਆਲ ਕਟਰ ਟੋਟਲੀ? ਹਾਂਜੀ ਹਾਂਜੀ ਹਾਂਜੀ, ਟਾਟਾ ਦੀ ਸੀਟ ਹੋਊਗੀ। ਬਾਕੀ ਦੱਸਦਾ ਹੀ ਹੈ ਬਾਈ ਕਟਰ ਵੀ ਜਿਹੜੀ ਚਾਦਰ ਆ ਦੇਖੋ ਕਿੰਨੀ ਵਧੀਆ ਲੇਜ਼ਰ ਕਟਿੰਗ, ਕਿਤੇ ਵੀ ਤੁਹਾਨੂੰ ਬਿਲਡਿੰਗ ਜਾਂ ਕੋਈ ਕਿਤੇ ਵੀ ਤੁਹਾਨੂੰ ਐਂ ਲੱਗੂਗਾ ਵੀ ਬਿਲਡਿੰਗ ਕਿਸੇ, ਜਿਵੇਂ ਆਪਾਂ ਦੇਖਦੇ ਹਾਂ ਕਈ ਕਟਰਾਂ ਦੇ ਵਿੱਚ ਬਿਲਡਿੰਗ ਟੁੱਚਾਂ ਲੱਗੀਆਂ ਵੀ ਨੇ, ਬਾਕੀ ਲੇਹਣਾ ਦੇਖੋ ਬਿਲਡਿੰਗ ਨੇ ਜਿੱਥੇ ਤੋਂ ਸ਼ੁਰੂ ਕਰੀ ਆ ਐਂਡ ਕਰਿਆ ਹੋਇਆ, ਕੋਈ ਵੀ ਜਾਣੀ ਸਿਸਟਮ ਜਿਹੜਾ ਕਰਿਆ ਹੋਇਆ। ਬਾਕੀ ਜਿਹੜੇ ਅੰਕਲ ਜੀ ਫੱਟੀ ਲਾਉਨੇ ਆਪਾਂ, ਹਾਂ ਇਹ ਫੱਟੀ ਲਾਉਣੀ ਜੀ ਟਾਲੀ ਦੀ, ਅਸੀਂ ਕਈ 6 ਮਹੀਨੇ ਤੋਂ ਓਇਲ ਦੇ ਵਿੱਚ ਡਿਪ ਕਰਕੇ ਰੱਖੀ ਹੋਈ ਹੈ ਜੀ। ਅੱਛਾ, ਇਹ ਫੱਟੀ ਵੀ ਜੀ? ਫੱਟੀ ਜੀ, ਇਹ ਰੰਦਾ ਕਰਾ ਕੇ ਪੂਰੀ ਫਿਨਿਸ਼ਿੰਗ ਆ ਫੱਟੀ ਦੀ ਦੇਖੋ ਜੀ। ਬਾਕੀ ਫੱਟੀ ਹੈ ਜਿਹੜੀ ਨਾ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਵੀ ਚਲੋ ਮੱਕੀ ਦਾ ਕੰਮ ਕਰਦੇ ਹਾਂ, ਇਹ ਫੱਟੀ ਘੱਟੋ ਘੱਟ 1 ਸੀਜ਼ਨ ਦੇ ਵਿੱਚ ਜਿਹੜੀ ਕਈ ਫੱਟੀਆਂ 12 ਸਿਆੜਾਂ ਦੇ ਵਿੱਚੋਂ 5-4 ਫੱਟੀਆਂ ਜਿਹੜੀਆਂ ਇੱਧਰ ਉੱਧਰ ਹੋਏ ਜਾਂਦੀਆਂ ਟੁੱਟ ਜਾਂਦੀਆਂ। ਬਾਕੀ ਤੁਸੀਂ ਟਾਲੀ ਦੇ ਅੱਛਾ ਤੇਲ ਦੇ ਵਿੱਚ ਇਹਨੂੰ ਕਰਦੇ ਹੋ 6 ਮਹੀਨੇ ਡਿਪ ਕਰਕੇ ਰੱਖਦੇ ਹੋ? ਠੀਕ ਹੈ ਜੀ। ਬਾਕੀ ਇਹ ਫੱਟੀ ਦੀ ਦੇਖੋ ਬਾਈ, ਜਿਹੜੀ ਸਭ ਤੋਂ ਬੜੀ ਗੱਲ ਆ ਵੀ ਛੋਟੀ ਚੀਜ਼ ਦੀ ਇੰਨੀ ਵਧੀਆ ਕੁਆਲਿਟੀ ਆ। ਬਾਕੀ ਕਟਰ ਦੀ ਤਾਂ ਤੁਸੀਂ ਚਲਾਵਾਂਗੇ, ਬਾਕੀ ਤੁਹਾਨੂੰ ਚੱਲਦੀ ਦੀ ਵੀਡੀਓ ਦਿਖਾਵਾਂਗੇ ਇਹਨਾਂ ਦਾ। ਪਹਿਲਾਂ ਪੇਂਟ ਹੋਣਾ ਜੀ ਸਾਰੇ ਕਟਰ ਦੇ ਆਲ ਪਾਰਟ ਨੂੰ, ਜਿੰਨੇ ਵੀ ਪਾਰਟ ਨੇ ਛੋਟੇ ਤੋਂ ਵੱਡਾ। ਠੀਕ ਹੈ ਜੀ, ਬਾਅਦ ਦੇ ਵਿੱਚ ਅਸੈਂਬਲ ਹੋਣਾ ਹੈ। ਕੱਲਾ ਨਟ ਬੋਲਟ ਤੁਸੀਂ ਨਿਕਲ ਵਾਲਾ ਜਿੰਕ ਵਾਲੇ ਸਾਰੇ ਚੈੱਕ ਕਰ ਸਕਦੇ ਹੋ ਜੀ। ਵੀ ਕਹਿਣ ਦਾ ਭਾਵ ਇਹਨਾਂ ਦੇ ਜਿਵੇਂ ਕੱਲਾ ਕੱਲਾ ਪਾਰਟ ਜਦ ਆਪਾਂ ਮੰਨ ਲਓ ਲਾਉਣਾ ਕਟਰ ਨੂੰ, ਉਦੋਂ ਇੱਕ ਵਾਰ ਪਹਿਲਾਂ ਰੰਗ ਹੋ ਕੇ ਫਿਰ ਲੱਗਣਾ। ਬਾਕੀ ਤਾਂ ਦਿਖਦਾ ਹੀ ਹੈ ਬਾਈ, ਦੱਸਦਾ ਹੀ ਹੈ। ਦੇਖੋ ਕਿਸੇ ਵੀ ਨਟ ਨੂੰ ਰੰਗ ਜਾਂ ਹੋਰ ਨਹੀਂ, ਆਪਾਂ ਦੇਖਦੇ ਹਾਂ ਜੇ ਪਤਾ ਲੱਗ ਜਾਂਦਾ ਨਾ, ਜਿਵੇਂ ਮੰਨ ਲਓ ਲਾ ਕੇ ਪਾਰਟ ਨੂੰ ਰੰਗ ਮਾਰਦੇ ਹਾਂ ਤਾਂ ਜਿਹੜੇ ਰੰਗ ਨਟ ਆ ਇਹ ਨਟ 'ਚ ਰੰਗੇ ਜਾਂਦੇ ਆ, ਪਰ ਇਹਦਾ ਕੋਈ ਵੀ ਨਟ ਆ ਜਿਹੜਾ ਹੁਣ ਤੱਕ ਕਟਰ ਦਾ ਨਹੀਂ ਦਿਖਦਾ ਵੀ ਲੱਗਿਆ ਹੋਇਆ। ਬਾਕੀ ਲੋਕ ਨਟ ਲਾਉਂਦੇ ਸਾਰੇ? ਸਾਰੇ ਨਾਈ ਲੋਕ ਨਟ ਬੋਲਟ ਹੋਣਗੇ। ਠੀਕ ਹੈ ਜੀ, ਹਾਂਜੀ। ਆਪਾਂ ਬੈਰਿੰਗਾਂ 'ਤੇ ਆਈਏ ਅੰਕਲ ਜੀ। ਹਾਂਜੀ ਹਾਂਜੀ, ਬਾਕੀ ਜਿਹੜੇ ਇਹਦੇ ਵਿੱਚ ਬੈਰਿੰਗ ਆਪਾਂ ਯੂਜ਼ ਕਰਦੇ ਹੋ ਜੀ, ਹਾਂਜੀ ਰੂਲਿਆਂ 'ਚ ਜਾਂ ਗੇਅਰ ਦੇ ਵਿੱਚ ਕਿਹੜੇ ਬੈਰਿੰਗ ਯੂਜ਼ ਕਰਦੇ ਹੋ ਜੀ? ਇਹ ਸਾਡੇ ਹਾਈ ਕੁਆਲਿਟੀ ਦੇ ਬੈਰਿੰਗ ਨੇ ਜੀ। ਠੀਕ ਹੈ ਜੀ, ਸਪੈਸ਼ਲ ਬੈਰਿੰਗ ਪਾਉਣੇ ਆ ਜਿਹੜੇ ਕਿ ਗਰੀਸ ਇੱਕ ਵਾਰ ਜੋ ਵਿੱਚ ਪੈ ਗਈ। ਅੱਛਾ ਜੀ, ਵੀ ਮੰਨ ਲਓ ਮੁੜ ਕੇ ਇਹਦੇ ਵਿੱਚ ਚੱਲਣੀ ਆ ਸੀਜ਼ਨ ਦੇ ਵਿੱਚ, ਗਰੀਸ ਨਹੀਂ ਮਾਰਨੀ? ਨਾ, ਤੁਹਾਨੂੰ ਗਰੀਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ ਬੈਰਿੰਗਾਂ ਨੂੰ। ਅੱਛਾ ਜੀ, ਹਾਂਜੀ। ਨੀਚੇ ਜੋ ਮੇਨ ਸਾਵੜ ਦੇ ਬੈਰਿੰਗ ਨੇ, ਹਾਂਜੀ, ਇੱਕ ਸੀਜ਼ਨ ਦੇ ਵਿੱਚ ਤੁਸੀਂ ਇੱਕ ਵਾਰ ਗਰੀਸ ਕਰਨੀ ਆ, ਸਾਰਾ ਸੀਜ਼ਨ ਤੁਹਾਡਾ ਲੱਗ ਜੂਗਾ। ਜਿਹੜੇ ਬਸ ਵਨ ਟਾਈਮ ਗਰੀਸ ਕਰਨੀ ਆ, ਜਿਹੜੇ ਆਪਾਂ ਸਟਾਰਟ ਕਰਨਾ ਕੰਮ। ਹਾਂ, ਬਸ ਇੱਕ ਵਾਰ ਗਰੀਸ ਕਰੋ, ਸੀਜ਼ਨ ਲਾਓ ਜੀ ਤੁਸੀਂ। ਬਾਕੀ ਫਾਰਮਰ ਦੀ ਚੁਆਇਸ ਆ, ਜਿਵੇਂ ਹੈ ਨਾ ਆਪਾਂ ਕਹਿੰਦੇ ਆ ਵੀ ਕਟਰ ਆ ਜਿਹੜਾ ਮੱਕੀ ਵਾਲਾ, ਮੈਂ ਇਹ ਬਹੁਤ ਉਹ ਕਰਿਆ ਵੀ ਜਦ ਆਪਾਂ ਚੱਲਦਾ ਨਾ ਜਿਹੜੇ ਗਰੀਸਾਂ ਵਾਲੇ ਸਰਾਕ ਆ ਉਹ ਬੰਦ ਹੋ ਜਾਂਦੇ ਆ, ਉਹਨਾਂ ਨੂੰ ਗਰੀਸ ਨਹੀਂ ਜਾਂਦਾ, ਪਰ ਇਹਨਾਂ ਦੇ ਇਹੋ ਜਿਹੇ ਹਾਈ ਕੁਆਲਿਟੀ ਦੇ ਬੈਰਿੰਗ ਆ ਜਿਹੜੇ ਮੁੜ ਕੇ ਗਰੀਸ ਪਾਉਣਾ ਹੀ ਨਹੀਂ। ਆ ਦੇਖੋ ਵੀ ਨਿਪਲ ਤੱਕ ਨਹੀਂ ਲਾਇਆ। ਬਾਕੀ ਇਹਨਾਂ ਦੀ ਅੱਛਾ ਫੁੱਲ ਗਰੰਟੀ ਹੈ ਜੀ, ਇੱਕ ਵਾਰ ਗਰੀਸ ਕਰਕੇ ਮੁੜ ਕੇ ਗਰੀਸ? ਪੂਰੀ ਗਰੰਟੀ ਆ ਜੀ, ਹਰ ਚੀਜ਼ ਦੀ ਗਰੰਟੀ ਆ ਇੱਕ ਸੀਜ਼ਨ ਦੀ। ਠੀਕ ਹੈ ਜੀ, ਤੁਸੀਂ ਕਟਰ ਚਲਾਓ, ਪੂਰੀ ਗਰੰਟੀ ਆ। ਸਾਡੇ ਇਹ ਜਿਹੜੇ ਸਪਰੋਕਟ ਨੇ ਜੀ, ਅਗਲੇ ਗੇਅਰ ਤੇ ਪਿਛਲੇ ਸਾਰੇ ਫੁੱਲ ਟੈਂਪਰ ਨੇ ਜੀ, ਪੂਰੇ ਟੈਂਪਲ ਦੰਨੇ ਕਰਕੇ ਟੈਂਪਰ ਦੰਨੇ ਜੀ, ਇਹਨਾਂ ਦੀ ਲਾਈਫ ਬਹੁਤ ਅੱਛੀ ਹੈ। ਠੀਕ ਹੈ ਜੀ, ਜਿਹਨਾਂ ਦੇ ਵਿੱਚ ਬੈਰਿੰਗ ਆਪਾਂ 1205 ਦਾ ਯੂਜ਼ ਕਰਦੇ ਹਾਂ, 1205 1205 ਦਾ ਹੀ ਬੈਰਿੰਗ ਯੂਜ਼ ਕਰਦੇ ਹੋ, ਪਰ ਗਰੰਟੀ ਵੀ ਪੂਰੀ ਦਿੰਦੇ ਹਾਂ। ਇਹ ਤਾਂ ਬਾਈ ਹੁਣ ਕਟਰ ਚਲਾਏ 'ਤੇ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ। ਅੱਛਾ ਜੀ, ਹੋਰ ਆਪਣੇ ਜਿਹੜੇ ਗਰਾਰੀ ਸਿਸਟਮ ਆ ਜੀ ਆਪਣਾ, ਜਾਂ ਆਪਣੇ ਗੇਅਰ ਦੇ ਗੇਅਰ ਸਿਸਟਮ ਆ ਜਿਹੜਾ ਸਪਲਾਈਨਾਂ ਵਾਲਾ, ਮੰਨ ਲਓ ਉਹ ਤੁਹਾਨੂੰ ਦੱਸ ਦਿੰਦੇ।
ਆਪਾਂ ਤਿੰਨ ਸਿਆੜ ਖੜਾ ਕੇ ਤਿੰਨ ਸਿਆੜੇ ਚਾਲੂ ਕਰ ਸਕਦੇ ਹਾਂ ਜੀ। ਹਾਂਜੀ ਤਿੰਨ ਸਿਆੜਾਂ ਨਾਲ ਆਪਾਂ ਕੰਮ ਅੜਿਆ ਹੋਇਆ ਕੱਢ ਸਕਦੇ ਹਾਂ। ਠੀਕ ਹੈ ਜੀ। ਬਾਕੀ ਹੁਣ ਆ ਜਾਓ ਜੀ ਇੱਧਰ ਫੀਟਰ ਤੇ ਆ ਜੀ ਆਪਾਂ ਵੀ ਜਿਹੜਾ ਆਪਾਂ ਕਟਰ ਜਦ ਬੁਕਿੰਗ ਕਰਵਾਉਂਦੇ ਹੋ ਇਹਦੇ ਵਿੱਚ ਆਪਾਂ ਨੂੰ ਕਟਰ ਫੀਟਰ ਜਾਂ ਮਸ਼ੀਨ ਤੁਹਾਡੇ ਕੋਲ ਲਿਆਉਣ ਦੀ ਜ਼ਰੂਰਤ ਹੈ ਜਾਂ ਨਹੀਂ? ਨਹੀਂ ਜੀ ਕੋਈ ਜ਼ਰੂਰਤ ਨਹੀਂ, ਸਾਨੂੰ ਸਿਰਫ ਕੰਬਾਈਨ ਦਾ ਨਾਮ ਦੱਸਣਾ ਕਿਹੜੀ ਕੰਪਨੀ ਦੀ ਹਾਰਵੈਸਟਰ ਆ ਤੁਹਾਡੀ। ਠੀਕ ਹੈ ਜੀ, ਉਹਦੀ ਅਸੀਂ ਫਿਟਿੰਗ ਤੁਹਾਨੂੰ ਕਰਕੇ ਦਵਾਂਗੇ। ਅੱਛਾ ਵੀ ਨਾਮ ਦੱਸਣੇ ਦੀ ਮਾਡਲ ਦੱਸ ਦਿਓ, ਨਾਮ ਦੱਸ ਦਿਓ, ਕੋਈ ਮਸ਼ੀਨ ਲਿਆਉਣ ਦੀ ਲੋੜ ਨਹੀਂ, ਲੋੜ ਨਹੀਂ, ਕੋਈ ਫੀਟਰ ਨਹੀਂ ਲਿਆਉਣਾ, ਕੋਈ ਹਾਰਵੈਸਟਰ ਹੋਰ ਨਹੀਂ ਲਿਆਉਣੀ। ਠੀਕ ਹੈ ਜੀ, ਫਿਟਿੰਗ ਕਰਕੇ ਦੇ ਦਾਂਗੇ, ਤੁਸੀਂ ਜਾ ਕੇ ਪਾ ਕੇ ਚਲਾਓ, ਪੂਰੀ ਪ੍ਰੋਪਰ ਫਿਟਿੰਗ ਹੋਊਗੀ। ਲਓ ਜੀ ਬਾਈ, ਇਹ ਇੰਡਸਟਰੀ ਕੰਬਾਈਨ ਆ, ਇੰਡਸਟਰੀ ਆ ਜਿਹੜੀ ਕਟਰ ਤਿਆਰ ਕਰਦੀ, ਉਹਦੇ ਵਿੱਚ ਆਪਾਂ ਨੂੰ ਫੀਟਰ ਜਾਂ ਆਪਾਂ ਨੂੰ ਮਸ਼ੀਨ ਬਕਾਇਦਾ ਆਪਾਂ ਨੂੰ ਕਹਿੰਦੇ ਆ ਵੀ ਉਰੇ ਛੱਡ ਕੇ ਜਾਓ ਜਾਂ ਉਹਦਾ ਨਾਪਾ ਲੈ ਕੇ ਆਉਣਾ ਪੈਂਦਾ ਜਾਂ ਫੀਟਰ ਲੈ ਕੇ ਆਉਣਾ ਪੈਂਦਾ। ਇਹ ਬਾਈ ਜੀ ਉਹਨਾਂ ਨੇ ਫੀਟਰ ਦਾ ਇਹ ਰੱਫੜੇ ਖਤਮ ਕਰਤਾ, ਵੀ ਕਹਿਣ ਦੇ ਭਾਵ ਲੋੜ ਹੀ ਨਹੀਂ ਹੈਗੀ, ਬਸ ਮਾਡਲ ਦੱਸ ਦਿਓ, ਮਸ਼ੀਨ ਦਾ ਨਾਮ ਦੱਸ ਦਿਓ ਕਿਹੜੀ ਆ। ਅੱਛਾ ਜੀ, ਉਹਦੇ ਨਾਲ ਉਹਦੇ ਨਾਲੇ ਬਣਾ ਦਿੰਦੇ ਹੋ ਨਾਪੇ ਗਿਲੇ? ਹਾਂਜੀ ਹਾਂਜੀ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਜੂਸੀ ਬੈਰਿੰਗ ਕਿਹੜੇ ਯੂਜ਼ ਕਰਦੇ ਹੋ ਜੀ? ਐਫ ਕੇ। ਠੀਕ ਹੈ ਜੀ, ਜਿਹੜੇ ਜੂਸੀ ਕਰਦੇ ਹਾਂ ਜੀ। ਦੇਖੋ ਜੀ, ਕਟਰ ਸਾਡਾ ਇੰਨਾ ਸਮੂਥਲੀ ਚੱਲੂਗਾ, ਤੁਹਾਨੂੰ ਮੈਂ ਇੱਕ ਦਿਖਾ ਸਕਦਾ, ਤੁਸੀਂ ਮੈਨੂੰ ਦੇਖੋ ਮੈਂ ਕੀ ਕਰ। ਲਓ ਜੀ ਬਾਈ, ਹੱਥ ਗੇੜੇ ਗੇੜਾ ਆਉਂਦਾ ਨਹੀਂ, ਪੈਪ ਰੈਂਚਾਂ ਕਿਆ ਗੇੜੇ ਦਿੰਦੇ ਆ। ਲਓ ਜੀ, ਜਿੰਨੇ ਮਰਜ਼ੀ ਗੇੜੇ ਦਬਾਓ, ਨਾਲੇ ਛੋਟੀ ਪੁਲੀ ਆ, ਬੜੀ ਪੁਲੀ ਤੇ ਛੇਤੀ ਬੜੀ ਤੇ ਛੇਤੀ ਆ ਜਾਊਗਾ, ਛੋਟੀ ਤੇ ਗੇੜਾ ਬਹੁਤ। ਹੱਥ ਗੇੜੇ ਗੇੜਾ ਦਿੱਤਾ ਭਾਜੀ ਉਹਨਾਂ ਨੇ, ਜਿੰਨੇ ਗੇੜੇ ਜਿੰਨੇ ਮਰਜ਼ੀ ਦਬਾਓ ਜੀ। ਲਓ, ਵਾਕੇ ਸਹੀ ਗੱਲ ਆ ਜੀ, ਕਟਰ ਹੁਣ ਨਾਮ ਵਾਕੇ ਰੈਲਾ ਕਟਰ ਬਾਈ। ਅੰਕਲ ਜਿਹੜਾ ਇਹ ਆਪਾਂ ਸ਼ੇਡ ਲਾਈਏ ਜੀ, ਇਹ ਆਪਾਂ ਹੋਰ ਕਟਰਾਂ ਨਾਲੋਂ ਵੱਖ ਜੀ ਦਿਖਦੀ ਹੈ ਜੀ। ਇਹ ਇੱਦਾਂ ਜੀ, ਸੱਲੀ ਕਈ ਵਾਰੀ ਜਿਹੜੀ ਗੁਰਕ ਕੇ ਬਾਹਰ ਜਾਂਦੀ ਆ। ਅੱਛਾ ਜੀ, ਉਹਦੇ ਲਈ ਇਹ ਗਾਰਡ ਲੱਗਿਆ ਹੋਇਆ ਜੀ। ਅੱਛਾ, ਜਿਵੇਂ ਛੱਲੀ ਮੰਨ ਲਓ ਬੁੜਕਦੀ ਆ, ਅੱਛਾ ਉਹਦੇ ਵਾਸਤੇ ਸਪੈਸ਼ਲ ਲਾਤਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਛੱਲੀ ਆਪਣੀ ਬਾਹਰ ਨਾ ਜਾਵੇ। ਠੀਕ ਹੈ ਜੀ,
बाकी पेंट की क्वालिटी थोड़े सामने जी देखो। बाकी भाई सही गल पेंट की क्वालिटी है जी, तुम देख सकते हो भी पेंट के मूँह देखद दिखता ही होना फोन। बाकी कटर देखने जो इन्हों का कटर वधिया लगता है। अच्छा जो गेयर मान लो अपने गेयर है जेडे इन्हों की फिर क्या प्रोसैस है जी? ये जी तुम कटर नवा लैके एक बार ये बैरिंग ग्रीस कर लेना उपर लेना, निपल लगे हुए ने ऑलरेडी। अच्छा आ बकायदा निपल लाते भाई, देखो निपल लगे हुए। बस वन टाइम इन्हों ग्रीस करा जी। ठीक है जी। अंदर ऑयल साडा पाया हुआ गेयर ऑयल। ठीक है जी। वो लुब्रिकेशन लई एक बार ग्रीस करना वन टाइम। एक बार बी जी गलीस करना है, मुड़ के सीजन के बच्चे इन्हों की फुल गरंटी आ। अच्छा भी मतलब जिम्मे कोई दिक्कत आँदी है सीजन के अपन जी कटर के सर्विस देवे जी, थोड़ा तो अभी हाजिर हाँ जी थोड़ी सेवा लिए 24 घंटे। ठीक है जी। मतलब जो कोई समस्या आँदी है तो अपन एक साल गरंटी किन्ने समय की है जी? एक सीजन की फुल गरंटी आ। हाँ जी हाँ। एक सीजन की बी जी फुल गरंटी आ, गेयर चैना ब्लेड जो भी ये हैगा चादर तो लेके पूरी गरंटी एक सीजन की। इन्हें कहने बी जी कहते पूरा 24 घंटे। जो मान लो रात को अंकल जी कोई फोन आ जाए असी रिसीव करांगे कॉल भी, रात को 12 बजे कोई कहे मेरा कटर खड़ गया असी रिसीव करांगे जी कॉल। है जी पक्का दावा जी? देख लो जी कमेंट ना कर दिओ साडी वीडियो च कोई भी भाई तुसी करो कॉल। ठीक है भाई 24 घंटे जी सर्विस भी दिंदे नाल गरंटी दे नाल। बाकी कटर थोनों किमें लग्या तुसी सानू वीडियो दे विच जरूर दस्यो कमेंटा दे विच, कमेंट करके भी जिहड़ा ये BN वालेयां दा कटर आ किदां दा थोनू लग्या। कि अंकल जी ते लोन दी सुविधा की है जी कटर दे? लोन जी 90% तक होंदा SBI बैंक ने करना जी। ठीक है जी। कस्टमर ने करवाउणा। ठीक है जी। साडे कोलों जो डाकूमेंट की जरूरत है जिवें कोटेशन चाहीदा कोटेशन असी देवांगे। ठीक है जी। भी 90% लोन इहदे पर हैगी है सुविधा? बलों जी साडे कई कस्टमर ने करवा ले जी, कंबाइन की RC कस्टमर के नाम होगी ओहदा लोन होगा। अच्छा कंबाइन का जब ना होगी मालिक दे तां लोन की सुविधा? ओहदा लोन बनूगा जी। ठीक है जी। बाकी इहदे स्पेयर की दिंदे हो जी? स्पेयर जी बैरिंग दे दिंदे आ 2 नाल। ठीक है जी। कुछ नट बोल्ट मिक्स वो दिंदे आ जी, एक मेन चैन दिंदे आ। ठीक है जी। ਤੇ ਬਾਈ ਤੁਸੀਂ ਕਟਰ ਦੇਖਿਆ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਟਰ ਕਿੱਦਾਂ ਦਾ ਲੱਗਿਆ। ਬਾਕੀ ਹਾਈਵੀ ਕੁਆਲਿਟੀ ਕਟਰ ਹੈ ਜਿਹੜੀ ਆਪਾਂ ਅੱਜ ਦੇ ਟਾਈਮ 'ਚ ਦੌਰ ਚੱਲਦਾ ਕਟਰਾਂ ਦਾ ਉਹ ਲੱਗਿਆ। ਚਲੋ ਠੀਕ ਆ ਅੰਕਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।